भाई आ हॉलैंड लैंड तो पहले ना एजेंसी दे चला के जरूर वेख ले उन्हों गांह पछां करके इहदी कटिंग बिल्कुल नहीं जाएगी। अज असीं 56वीं दा रिव्यू करांगे, इहदे च खूबियां ते कमियां बारे दसांगे। वीडियो चंगी लगी तो लाइक ते कमेंट दे विच जरूर दस्सिओ। हुण इहदी शुरुआत करदे हां मूहरले हिस्से तों। CNH ये न्यू हॉलैंड वाले का खुद अपना हिस्सा तैयार किया, अपने आप मैन्युफैक्चर करते हैं, अपने आप ही बनाते हैं। मुरले टायर ये है 11-2-24 65 HP के 11 नंबर टायर है गाड़े के। पिछले ये है 16-9-30 दे। हांडियां वाकई दी बहुत वड्डियां यार, है ना? लिफ्ट लिफ्ट कैपेसिटी वेखला ज्यादा है, 5 क्विंटल बाद एक्स्ट्रा चुक सकता वो जैक जिहड़ा लगा इहनू पंप अट तो जिहड़ा लगा सिस्टम इहदा। बाकी जिहड़ा पिछला हिस्सा वा 56-30 दा मॉडल आउंदा उहदा हिस्सा पिछला इहदा हैवी हिस्सा इहदा गेयर बक्सा सारा वड्डा इहदा 36-30 नालों। बाकी इहदे इंजन की गल करिए 3 सिलेंडर आ, इंजन इहदी हॉर्स पावर हैगी 65 HP। इहदी PTO पावर बहुत ज़्यादा वैसे 57 HP की इहदी PTO पावर है। पर ट्रैक्टर दे विच एक कमी बहुत वड्डी है, इहदी कटिंग बहुत ज़्यादा घट है, बहुत ज़्यादा दूरों मुड़दा ट्रैक्टर है। हुण तुहानूं इहदा मैं स्टार्ट करके तुहानूं इहदी दिखाउणा वा, इहदी कटिंग किन्ना मोड़ के स्टेयरिंग करके तुहानूं दिखाउणे आ। भाई आ हॉलैंड लैंड तो पहले ना एजेंसी दे चला के जरूर वेख ले उन्हों गांह पछां करके, इहदी कटिंग बिल्कुल नहीं जाएगी। हुण एडा वड्डा ट्रैक्टर बंदे ने कूड़ी ते रीपर चलाउण वास्ते लैणा हुंदा, हुण आप ते बंदा चलो ट्राली बैक करके पा लूगा ते ड्राइवरां ने चलाउणा, ड्राइवरां कोल ट्राली पहली यार ना दूजी यार पैणी नहीं गी चज्ज नाल, कटिंग जिहड़े रेटर दी नहीं हैगी ते ट्राली बंदा किद्दां पा लूगा? ओह दूजे रेटरां नाल तां महां ट्राली पाउंदे ड्राइवर। आवाज़ बड़ा शानदार है जी, फुल टर्बो इंजन है, फुल टर्बो सप्लाई पंप वाला मैं सिस्टम बड़ा वाइया लगता यार हॉलैंड का। आज घाट जाए तो जरा लगा उत्ते होंगे तेल आपे वधा दिता जो 1500 RPM तो रेस घट दी। इसे लाइटा बहुत छोटिया वा 36-30 दी तां वी वड्डियां, एडा वड्डा ट्रैक्टर तो लाइटा छोटिया ही लाती हैं। सब तो वधिया फार्म ट्रक दी लाइटा, एयर कलेंडर यार वधिया कीता सुखा लाता। 36-30 दे तेल वाला यार वधिया चीज़ है, साफ करना बड़ा सौखा है, आ चीज़ वधिया एयर कलेंडर। बाहरों नहीं पता लगता तेल वाला सुखा वा जो एयर कलेंडर लग जाता है। ਆ ਇਹਦਾ ਕੰਟਰੋਲ ਪੁਆਇੰਟ ਵਾ। ਅੱਛਾ, ਇਹਨੂੰ ਹੁਣ ਆਪਾਂ ਲੌਕ ਕੀਤਾ ਹੋਇਆ ਲੌਕ ਪੋਜੀਸ਼ਨ ਵਿੱਚ ਆ, ਕੰਟਰੋਲਰ ਇਹਦਾ ਕੰਮ ਨਹੀਂ ਕਰਦਾ ਚਾਹੇ ਕੋਈ ਵੀ ਇੰਪਲੀਮੈਂਟ ਆ। ਇਹ ਆਪਾਂ ਇਹਨੂੰ ਕੰਟਰੋਲ ਹਟਾਉਣ ਦੀ ਕਿਉਂ ਲੋੜ ਪੈਂਦੀ ਹੈ ਆਪਾਂ ਨੂੰ ਇਹਦੀ? ਇਹ ਕੰਟਰੋਲਰ ਉਦੋਂ ਹਟਾਉਣਾ ਵਾ ਉਦੋਂ ਇਹਨੂੰ ਚਾਲੂ ਕਰਨਾ ਜਦੋਂ ਪਿੱਛੇ ਆਪਾਂ ਕਲਟੀਵੇਟਰ ਜਾਂ ਆਪਾਂ ਨੂੰ ਕੰਟਰੋਲਰ ਦੀ ਲੋੜ ਵਾ, ਕੋਈ ਵੀ ਐਸਾ ਕੰਮ ਕਰਨਾ ਜਦੋਂ ਆਪਾਂ ਨੂੰ ਐਸਾ ਇੰਪਲੀਮੈਂਟ ਆ ਪਿੱਛੇ ਹੈਵੀ ਸੁਪਰ ਸੀਡਰ ਹੋ ਗਿਆ MB ਪਲੋ ਹੋ ਗਿਆ ਜਾਂ ਕੰਟਰੋਲਰ ਦੀ ਨਹੀਂ ਰੂਟਾ ਵਿਟਰ ਹੈਗਾ ਕੰਟਰੋਲਰ ਦੀ ਆਪਾਂ ਨੂੰ ਨਹੀਂ ਰੂਟ, ਉਦੋਂ ਆਪਾਂ ਇਹਨੂੰ ਤਾਂ ਨੂੰ ਚੁੱਕ ਕੇ ਲੌਕ ਹੋ ਗਈ। ਹਾਂ, ਤੇ ਜਦੋਂ ਆਪਾਂ ਇਹਨੂੰ ਕੰਟਰੋਲਰ ਆਨ ਕਰਨਾ ਉਦੋਂ ਪਿੱਛੇ ਹਟਾ ਕੇ ਪੈਨੇ ਦੀ। ਅੱਛਾ, ਆ ਚੁੱਕ ਆ ਚੁੱਕਿਆ ਜਾਊਗਾ ਇਹਨੂੰ, ਹਲਕੀ ਜੀ ਸੱਟ ਮਾਰਨੀ ਥੱਲੇ ਨੂੰ ਥੋੜੀ ਨਾ। ਹਾਂ ਥੋੜੀ ਨਾ। ਅੱਛਾ, ਇਸ ਟਾਈਮ ਕੰਟਰੋਲਰ ਲੱਗਾ ਵਾ ਜਾਂ ਹਟਿਆ? ਇਸ ਟਾਈਮ ਇਹ ਬੰਦ ਵਾ ਕੰਟਰੋਲਰ, ਕੰਟਰੋਲਰ ਨਹੀਂ ਕੰਮ ਕਰਨ ਦਿਆ। ਹਾਂਜੀ, ਇਹਨੂੰ ਆਪਾਂ ਥੱਲੇ ਨੂੰ ਉੱਤੇ ਥੋੜੀ ਸੱਟ ਮਾਰਾਂਗੇ। ਅੱਛਾ, ਆ ਲੌਕ ਇਥੋਂ ਨਿਕਲ ਜਾਣਾ। ਅੱਛਾ, ਇਹ 36-30 ਦੇ ਵਿੱਚ ਵੀ ਹੈਗਾ ਸਿਸਟਮ? ਹੋਲਣ ਸਾਰੇ ਚ। ਅੱਛਾ, ਸਾਰੇ ਨੇਟਰਾਂ ਚ ਹੀ ਹੁੰਦਾ? ਠੀਕ, ਇਹ ਖਾਸ ਸਾਰੇ ਹੋਲਣ ਚ। ਠੀਕ, ਇਹਨੂੰ ਆ ਕਮਾਨੀ ਦਾ ਕੀ ਕੰਮ ਹੈ ਇਹਦਾ? ਕਮਾਨੀ ਦਾ ਬੈਨੀਫਿਟ ਇਹੋ ਹੀ ਆ ਕਿ ਇਹ ਕੰਟਰੋਲਰ ਨੂੰ ਜੰਪ ਦਿੰਦੀ ਆ, ਜਦੋਂ ਆਪਾਂ ਲੌਕ ਕਰ ਲਿਆ ਫਿਰ ਆਪਣੀ ਕਮਾਨੀ ਦੀ ਪੂਰੀ ਸੇਫਟੀ ਆ, ਟੁੱਟ ਨਹੀਂ ਸਕਦੀ ਕਦੀ ਵੀ। ਅੱਛਾ, ਹਾਂਜੀ, ਜੇ ਆਪਾਂ ਸੁਪਰ ਸੀਡਰ ਪਾਉਂਦੇ ਆ, ਵਜਨ ਪਾਉਂਦੇ ਆ, ਫਿਰ ਆਪਾਂ ਨੂੰ ਇਹਦੇ ਟੁੱਟਣ ਦਾ ਕੋਈ ਚਾਂਸ ਨਹੀਂ ਜਦੋਂ ਇੱਥੇ ਲੌਕ ਹੁੰਦੇ ਆ। ਨਹੀਂ, ਆਪਾਂ ਜਿਹੜਾ ਸੁਪਰ ਸੀਡਰ ਤੇ ਆਪਾਂ ਇਹਨੂੰ ਲੌਕ ਨਹੀਂ ਕਰਦੇ ਤੇ ਫਿਰ ਆਪਾਂ ਰੋਡ ਤੇ ਲੈ ਕੇ ਜਾਣ ਨੇ ਆ, ਇਹਦੇ ਟੁੱਟਣ ਦੇ ਚਾਂਸ। ਅੱਛਾ, ਫਿਰ ਆਪਾਂ ਝਟਕਾ ਨਹੀਂ ਲਾ ਸਕਦੇ? ਝਟਕਾ ਨਹੀਂ ਲਾ ਸਕਦਾ, ਬਹੁਤ ਹਿਸਾਬ ਨਾਲ ਚਲਾਉਣਾ ਪਊਗਾ। ਬਾਈ ਚਾਂਸ ਝਟਕਾ ਲੱਗ ਗਿਆ ਰੋਡ ਤੇ ਤੇ ਕਮਾਨੀ ਟੁੱਟੂਗੀ, ਬਚਦੀ ਨਹੀਂ, ਟੁੱਟਣ ਦਾ ਖਤਰਾ। ਹਾਂਜੀ, ਤੇ ਜਦੋਂ ਆਪਾਂ ਇਹ ਤੁਹਾਨੂੰ ਲੌਕ ਕਰ ਲਿਆ ਉਦੋਂ ਆਪਣੀ ਪੂਰੀ ਸੇਫਟੀ। ਇਹ ਆਪਾਂ ਨੂੰ ਵੈਸੇ ਜ਼ਿਆਦਾਤਰ ਲੌਕ ਹੀ ਕਰਕੇ ਰੱਖਣਾ ਚਾਹੀਦਾ, ਲੌਕ ਕਰਕੇ ਰੱਖਣਾ ਚਾਹੀਦਾ, ਸਾਦਾ ਨਹੀਂ ਉਦਾਂ ਨਹੀਂ ਚਲਾਉਣਾ। ਇਹ ਸਿਰਫ ਆਪਾਂ ਖੇਤ ਵਿੱਚ ਜਾ ਕੇ ਹੀ ਅਨਲੌਕ ਕਰਕੇ ਆਪਣਾ ਕੰਮ ਕਰੋ, ਫਿਰ ਲੌਕ ਕਰਕੇ ਘਰ ਨੂੰ ਆ ਜਾਓ। ਅੱਛਾ, ਉਹ ਇਹਦਾ ਦਿੱਤਾ ਡਿਸਟ੍ਰੀਬਿਊਟਰ, ਉਹ ਬੜਾ ਹਾਂ ਐਕਸਰੇ ਵਾਲ ਦੇ ਬਹੁਤ ਅੰਦਰ ਆਉਂਦੇ ਨੇ, ਬੜੀ ਦਿੱਕਤ ਜੀ ਹੈ ਨਾ ਉਹਦੀ, ਨਾਲੀ ਲਾਉਣ ਲੱਗਿਆਂ ਟਰਾਲੀ ਪਾਉਣ ਲੱਗਿਆਂ ਬੜੀ ਦਿੱਕਤ ਹੈ। ਇਹ ਲੰਮਾ ਚਾਹੀਦਾ ਵੈਸੇ ਹੋਲੈਂਡ ਵਾਲਿਆਂ ਨੂੰ।
ਬਹੁਤ ਅੰਦਰ ਆ ਇਹਦੇ, ਹੱਥ ਨਹੀਂ ਪਹੁੰਚਣਾ ਉੱਥੇ, ਹੁੱਕ ਕਿੱਥੇ ਆ ਇਹਦੇ, ਪੈਪ ਛੋਟੇ ਪੈ ਜਾਂਦੇ ਨੇ। ਪੰਜੀ ਘੰਟੇ ਟਿਕਟਰ ਚੱਲਿਆ ਅਜੇ, 15 ਜਨਵਰੀ ਨੂੰ ਲਿਆਂਦਾ ਸੀ, ਹੁਣ ਇਹਨੂੰ ਆਪਾਂ ਰਿਪਰ 'ਤੇ ਅਤੇ ਹੈਰੋ ਹੋਰੇ 'ਤੇ ਪਾ ਕੇ ਵੇਖਾਂਗੇ ਹੁਣ, ਫਿਰ ਸੀਜ਼ਨ 'ਤੇ ਵੇਖਾਂਗੇ ਇਹਦਾ, ਵੀਡੀਓ ਵਾਡੀਓ ਬਣਾਵਾਂਗੇ ਫਿਰ ਇਹਨੂੰ ਪਾ ਕੇ ਵੇਖਾਂਗੇ ਇਹਦਾ। 2022 ਮਾਡਲ ਆ। ਹਾਂ ਯਾਰ ਇਹਦਾ ਸਿਸਟਮ ਬੜਾ ਵਧੀਆ ਵਾ, ਮਗਰ ਅੱਡਾ ਵਾਲਾ ਜਿਹੜਾ, ਐਡਜਸਟ ਵੀ ਹੋ ਜਾਂਦਾ ਇੱਧਰ ਉੱਧਰ ਨੂੰ ਘੁੰਮ ਜਾਂਦੇ, ਕੰਮ ਕੁੰਮ ਕਰਨਾ, ਫਿਲਟਰ ਫੁਲਟਰ ਸਾਫ਼ ਕਰਨਾ, ਵਧੀਆ ਸਿਸਟਮ ਆ।